नमस्कार दोस्तों, मैं हूं रुपेश बांसल और आरबी लाइव मीडिया देखने वाले सभी दर्शकों का स्वागत कर रहा हूं। आज मैं पहुंचा हूं फाजिलका के गांव चक टालीवाला में। पंजाबी इंडस्ट्री में बहुत लोगों ने मेहनत की और कामयाबी हासिल की। कई ऐसे गायक हुए जिन्होंने मेहनत के चलते अपना नाम बनाया और दुनिया में एक अपना मुकाम बनाकर एक अपनी पहचान कायम की। इसी इंडस्ट्री में कुछ लोग ऐसे हैं जिनके साथ धोखा हो जाता है, ऐसे ही धोखे का शिकार हुए हैं फाजिलका के गांव चक टालीवाला के केवी सिंह, कवि सिंह, जो कि गांव चक टालीवाला के निवासी हैं और बेहद गरीबी में अपना जीवन यापन कर रहे हैं। उनके द्वारा एक गाना लिखा, तू लहंगा ले दे। जी हां, ये दावा है केवी सिंह का। कवि सिंह जो कि इस गाने के मुख्य राइटर है, इनका कहना है कि इनके द्वारा ये गाना लिखा गया है लेकिन इनके साथ धोखा हुआ है, इनके गाने को किसी और व्यक्ति द्वारा गा दिया गया। यह गाना आज पंजाब में पूरी तरह से मशहूर है। केवी सिंह बेहद गरीबी के चलते इस गाने को लेकर कोई कानूनी दावा भी नहीं कर पाए हैं। मैं आपको मिलवाने जा रहा हूं केवी सिंह से, वे हमें जानकारी देंगे कि आखिर उनके साथ किस प्रकार से धोखा हुआ है। आपको लाइव दिखा रहा हूँ, बने रहे हमारे साथ, देखते रहे हमारा चैनल। फाजिलका जिला मुख्यालय से 23 किलोमीटर की दूरी पर बसा गांव चक टालीवाला, यहां के निवासी हैं कवि सिंह, जो कि पिछले 12-13 साल से पंजाबी गायक बनने का प्रयास कर रहे हैं। उनके द्वारा गीत महंगा लहंगा लिखा गया था, जो कि प्रमोशन के लिए तैयार था, जिसके बाद उन्हें धोखा मिला। कंपनी द्वारा उसके गाने को तोड़ मरोड़ कर किसी दूसरे गायक से गवा लिया गया, जिसके बाद कवि सिंह बेहद निराश नजर आ रहे हैं। उनके द्वारा अब गरीबी के दौर के चलते अपनी एक एकड़ जमीन बेचकर नए गाने की तैयारी की जा रही है। कवि सिंह का कहना है कि उन्हें पहले धोखा मिला है, अब वो नए गाने वार्निंग के साथ मार्केट में आ रहे हैं। ये वो कमरा है जहाँ पर कवि सिंह अपने दोस्तों के साथ प्रैक्टिस करते हैं, रियाज करते हैं। मेहनत के चलते वे कामयाबी हासिल करना चाहते हैं लेकिन उनके साथ ऐसा धोखा हुआ कि शायद ही कोई व्यक्ति से सो सकता है। यहाँ पर उनकी रिहाइश है, यहाँ पर वे रहते हैं और यहाँ पर रियाज करते हैं। मैं ले चलता हूँ उनके रियाज वाले कमरे में, वे हमें जानकारी देंगे कि आखिर उनके साथ किस तरह का धोखा हुआ है। दिल लुट गई हथों बोतले शराब वाली ठा छुट गई, बोतले शराब वाली ठा छुट गई, तकनी नी तेरी मेरा दिल लुट गई हथों बोतले शराब वाली ठा छुट गई। सुन कच दा खड़ाका खिड़े मुख ते नी गास तो सनाटा जा गया, असी मन दे आ महंगा गोरे हथा नाल लेंदा चुक्की वीर दिए दस कित्ते हाड़े आ गया, मन दे आ महंगा गोरे हथा नाल लेंदा चुक्की वीर दिए दस कित्ते हाड़े आ गया। कवि सिंह से, जिनका दावा है कि जसराज द्वारा गाए गए गीत मैनू लहंगा लै दे महंगा वे मर जाने में, उनके गीत के जो वर्ड थे वो यूज किए गए हैं, उनके गीत के वर्ड को चुराया गया है। अब मैं आपको मिलवाने जा रहा हूं कवि सिंह से, वे हमें जानकारी देंगे कि आखिर किस तरह से उनके गीत को चुराया गया है। कवि सिंह जी, ਕਿਹੜੇ ਪਿੰਡ ਦੇ ਤੁਸੀਂ ਰਹਿਣ ਵਾਲੇ ਹੋ? ਅਸੀਂ ਪਿੰਡ ਚੱਕਟਾਲੀ ਵਾਲੇ ਵਿੱਚ ਰਹਿਣ ਵਾਲੇ ਹਾਂ। ਕਿਸ ਤਰ੍ਹਾਂ ਦਾ ਧੋਖਾ ਤੁਹਾਡੇ ਨਾਲ ਹੋਇਆ ਜੀ, ਇਹਦੇ ਬਾਰੇ ਸਾਨੂੰ ਵਿਸਤ੍ਰਿਤ ਜਾਣਕਾਰੀ? ਅਸੀਂ ਕੁਝ ਸਮੇਂ ਪਹਿਲਾਂ ਇੱਕ ਗਾਣਾ ਕਰਿਆ ਸੀ ਜਿਹਦੇ ਅਕੋਰਡਿੰਗ ਉਹ ਗਾਣਾ ਸਾਡਾ GK ਡਿਜੀਟਲ ਵਾਲਿਆਂ ਨੇ ਪ੍ਰਮੋਸ਼ਨ ਕਰਨੀ ਸੀ। ਅੱਜ ਉਹਨਾਂ ਦੀ MP3 ਕੰਪਨੀ ਹੈਗੀ ਆ, ਉਹਨਾਂ ਨੇ ਸਾਡਾ ਗਾਣਾ ਜਿਹੜਾ ਮਤਲਬ ਕਿ ਚੋਰੀ ਕਰਤਾ, ਟ੍ਰੈਂਡਿੰਗ ਮਿਊਜ਼ਿਕ ਨੇ ਰਿਲੀਜ਼ ਕਰਿਆ ਸੀ ਅਤੇ ਉਹਨਾਂ ਤੋਂ ਪ੍ਰਮੋਸ਼ਨ ਕਰਾਉਣੀ ਸੀ। ਪ੍ਰਮੋਸ਼ਨ ਦੀ ਬਦਲੇ ਉਹਨਾਂ ਨੇ ਮਤਲਬ ਇੰਸਟਾਗ੍ਰਾਮ, ਯੂਟਿਊਬ, ਫੇਸਬੁੱਕ ਸਾਰੀ ਜਗ੍ਹਾ ਉਹਨਾਂ ਪ੍ਰਮੋਸ਼ਨ ਕਰਨੀ ਸੀ ਸਾਡੇ ਗਾਣੇ ਦੀ, ਉਹਨਾਂ ਨੇ ਪ੍ਰਮੋਸ਼ਨ ਕਰੀ ਨਹੀਂ। ਉਹਦੇ ਵਿੱਚੋਂ ਲਿਰਿਕਸ ਚੋਰੀ ਕਰਕੇ ਅਤੇ ਅਸੀਂ ਮੰਨਦੇ ਹਾਂ ਮਹਿੰਗਾ ਗੋਰੇ ਹੱਥਾਂ ਨਾਲ ਲਹਿੰਗਾ, ਅਤੇ ਉਹਨੇ ਲਾਇਆ ਮਹਿੰਗਾ ਲੈ ਮੈਨੂੰ ਲਹਿੰਗਾ ਲੈ ਦੇ ਮਹਿੰਗਾ ਵੇ ਮਰ ਜਾਣੇ, ਬਸ ਇਹੀ ਉਹਨਾਂ ਨੇ ਚੱਕ ਕੇ ਅਤੇ ਆਪ ਗਵਾਤਾ ਕਿ ਸਾਡੀ ਜਿਹੜਾ ਸਾਡਾ 12-13 ਲੱਖ ਰੁਪਇਆ ਲਾਇਆ ਗਿਆ ਉਹ ਸਾਡੇ ਕੁਛ ਵੀ ਨਹੀਂ ਪੱਲੇ ਪਿਆ। ਬਾਕੀ ਤੁਸੀਂ ਆਰਥਿਕ ਪੱਖੋਂ ਦੇਖੋ ਸਾਡੇ ਘਰ ਦਾ ਹਾਲ, ਅਸੀਂ
ਹੁਣ ਇੱਕ ਕਨਾਲ ਜ਼ਮੀਨ ਸੀ ਉਹ ਵੇਚ ਕੇ ਅਸੀਂ ਹੁਣ ਇੱਕ ਗਾਣਾ ਕਰ ਰਹੇ ਹਾਂ ਜੀ, ਅਤੇ ਬਾਕੀ ਜੋ ਵੀ ਸਰੋਤਿਆਂ ਨੂੰ ਜਿੱਦਾਂ ਵੀ ਚੰਗਾ ਲੱਗੂਗਾ। ਅਤੇ ਤੁਹਾਨੂੰ ਗਾਣਾ ਗਾਉਣ ਦਾ ਸ਼ੌਂਕ ਕਿਵੇਂ ਪਿਆ, ਕਿਸ ਤਰ੍ਹਾਂ ਤੁਸੀਂ ਇਸ ਲਾਈਨ ਦੇ ਵਿੱਚ ਆਏ? ਗਾਣਾ ਗਾਉਣ ਦਾ ਸ਼ੌਂਕ ਮੈਂ ਸ਼ੁਰੂ ਤੋਂ ਨੁਸਰਤ ਸਾਹਿਬ, ਮਾਸਟਰ ਸਲੀਮ ਸਾਬਰਕੋਟੀ, ਸਰਦੂਲ ਸਿਕੰਦਰ ਸਾਹਿਬ, ਉਹਨਾਂ ਨੂੰ ਮੈਂ ਸੁਣਦਾ ਅਤੇ ਉਹਨਾਂ ਨੂੰ ਗਾਉਂਦੇ ਗਾਉਂਦੇ ਦੇਖ ਕੇ ਅੱਗੇ ਬਸ ਸਕੂਲਾਂ ਦੇ ਵਿੱਚ ਗਾਉਣਾ ਗਾਉਣਾ, ਕਾਫੀ ਜਗ੍ਹਾ ਜਾਣਾ, ਜਿੱਥੇ ਕੋਈ ਫੰਕਸ਼ਨ ਆਉਣਾ ਉੱਥੇ ਜਾ ਕੇ ਗਾਉਣਾ ਗਾਉਣਾ, ਬਸ ਇੱਦਾਂ ਹੀ ਸ਼ੌਂਕ ਪੈਂਦਾ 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 ਬਸ ਸ਼ੌਂਕ ਪੈ ਗਿਆ। ਅਤੇ ਜਿੱਥੇ ਲਿਖਣ ਲੁਖਣ ਦਾ ਵੀ ਸੀ, ਅਤੇ ਮਾਸਟਰ ਜੀ ਸਾਡੇ ਨਾਲ ਹੈਗੇ ਆ ਜਿਨ੍ਹਾਂ ਨੇ ਕਾਫੀ, ਇਹ ਵੀ ਆਰਥਿਕ ਪੱਖੋਂ ਤਾਂ ਦੇਖ ਹੀ ਰਹੇ ਹੋ ਤੁਸੀਂ, ਅਸੀਂ ਕੰਮ ਕਾਰ ਕਰਦੇ ਹਾਂ, ਦਿਹਾੜੀ ਧੱਪਾ ਕਰਕੇ ਆਪਦਾ ਜੋ ਵੀ ਪੇਟ ਪਾਲਦੇ ਹਾਂ, ਅਤੇ ਸਾਡੇ ਦਿਲ 'ਚ ਚਾਅ ਸੀ ਕਿ ਅਸੀਂ ਦੋਨੋਂ ਪੈਸਾ ਲਾ ਕੇ ਗਾਣੇ ਨੂੰ ਲੈ ਕੇ ਕਰੀਏ ਕੁਛ, ਪ੍ਰਮੋਟ ਕਰੀਏ, ਪਰ ਉਹਨਾਂ ਨੇ ਸਾਨੂੰ ਕੋਈ ਪ੍ਰਮੋਟ ਨਹੀਂ ਕਰਿਆ, ਕੋਈ ਕੁਛ ਨਹੀਂ ਕਰਿਆ, ਉਹਨਾਂ ਚੱਕ ਕੇ ਅੱਗੇ ਉਹਨਾਂ ਗਵਾਤਾ, ਅਸੀਂ ਅੱਜ ਫਿਰ ਉੱਥੇ ਦੀ ਉੱਥੇ ਹੈਗੇ। ਅਤੇ ਬਾਕੀ ਸਾਡੇ ਨਾਲ ਮਾਸਟਰ ਜੀ ਹੈਗੇ ਆ ਜਿਨ੍ਹਾਂ ਦਾ ਸਾਥ ਵੀ ਮਿਲ ਰਿਹਾ ਮੈਨੂੰ, ਅਤੇ ਹੋਰ ਦੋਸਤ ਮੇਰੇ ਕਈ ਮਿੱਤਰ ਹੈਗੇ ਆ ਜਿਨ੍ਹਾਂ ਦਾ ਸਾਥ ਕਾਫੀ ਆ ਰਿਹਾ, ਅਤੇ ਸਾਰੇ ਸਪੋਰਟ ਕਰ ਰਹੇ ਆ, ਪਰ ਸਾਡੇ ਕੋਲ ਇੱਕ ਕਨਾਲ ਜਿਹੜੀ ਜ਼ਮੀਨ ਸੀ ਅਸੀਂ ਵੇਚ ਕੇ ਉਸ ਜ਼ਮੀਨ ਨੂੰ ਅੱਗੇ ਇੱਕ ਗਾਣਾ ਕਰ ਲਿਆ ਗੁਰਲੇਜ ਅਖਤਰ ਨਾਲ, ਅਤੇ ਬਹੁਤ ਥੋੜ੍ਹੇ ਸਮੇਂ 'ਚ ਤੁਹਾਨੂੰ ਸੁਣਨ ਨੂੰ ਮਿਲੇਗਾ ਉਹ ਗਾਣਾ। ਕਿਹੜਾ ਗਾਣਾ ਜੀ ਉਹ? ਗਾਣਾ ਹੈਗਾ ਜੀ ਵਾਰਨਿੰਗ। ਹਾਂ, ਗਾਣਾ ਵਾਰਨਿੰਗ ਗਾਣਾ ਅਸੀਂ ਉਹ ਕਰ ਰਹੇ ਹਾਂ ਕਿਉਂਕਿ ਅਸੀਂ ਦੋ ਸ਼ਬਦ ਹੁਣ ਜ਼ਰੂਰ ਸੁਣਾਉਂਦੇ ਕਿਉਂਕਿ ਸਾਡੇ ਨਾਲ ਪਹਿਲਾਂ ਹੀ ਬਹੁਤ ਵੱਡੇ ਧੋਖੇ ਹੋਏ ਦੇ, ਅਸੀਂ ਇਸ ਕਰਕੇ ਉਸ ਗਾਣੇ ਨੂੰ ਸ਼ੋਅ ਨਹੀਂ ਕਰ ਸਕਦੇ। ਬਾਕੀ ਉਸ ਦੇ ਨਾਲ ਬਹੁਤ ਘੈਂਟ ਮਿਊਜ਼ਿਕ ਕੀਤਾ ਹੋਇਆ ਵੈਸਟਰਨ ਵਾਲਿਆਂ ਨੇ, ਵੈਸਟਰਨ ਪਿੰਡੂ ਦਾ ਮਿਊਜ਼ਿਕ ਹੈ, ਅਤੇ ਗੁਰਲੇਜ ਅਖਤਰ ਨਾਲ ਮੇਰਾ ਡਿਊਟ ਸੌਂਗ ਆ ਰਿਹਾ ਜੀ। ਜੀ, ਜੇਕਰ ਗੱਲ ਕਰੀਏ ਤੁਹਾਡੇ ਦਾਅਵੇ ਦੀ, ਤੁਹਾਡਾ ਕਹਿਣਾ ਹੈ ਵੀ ਤੁਹਾਡਾ ਗਾਣਾ ਦੇ ਸ਼ਬਦ ਚੋਰੀ ਕਰ ਲਏ ਗਏ, ਤਾਂ ਤੁਸੀਂ ਕੋਈ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ ਉਹਨਾਂ 'ਤੇ? ਉਹਨਾਂ ਦੇ ਕਾਨੂੰਨੀ ਕਾਰਵਾਈ ਸਰ ਅਸੀਂ ਕੀ ਕਰ ਸਕਦੇ, ਮਾੜੇ ਬੰਦੇ ਹਾਂ ਜੀ, ਉਹਨਾਂ ਤਾਂ ਕੁਛ ਨਹੀਂ ਕਰ ਸਕਦੇ ਅਸੀਂ, ਕਿਉਂਕਿ ਉਹ ਪੈਸੇ ਵਾਲੀਆਂ ਪਾਰਟੀਆਂ, ਜੇ ਅੱਜ ਸਾਡੇ ਕੋਈ ਨਹੀਂ ਟਾਈਮ ਆਉਣ 'ਤੇ ਅਸੀਂ ਕਰਾਂਗੇ ਜੋ ਸਾਡੇ ਤੋਂ ਹੋ ਸਕਿਆ, ਪਰ ਅੱਜ ਜੋ ਵੀ ਟਾਈਮ ਚੱਲ ਰਿਹਾ ਸਾਡਾ ਬਹੁਤ ਮਾੜਾ ਟਾਈਮ ਚੱਲ ਰਿਹਾ, ਇਸੇ ਕਰਕੇ ਅਸੀਂ ਕੁਛ ਨਹੀਂ ਕਹਿ ਸਕਦੇ ਅੱਜ ਕਿਸੇ ਦੇ ਖਿਲਾਫ਼ ਕੀ ਕਾਰਵਾਈ ਕਰਾਂਗੇ। ਅਸੀਂ ਤਾਂ, ਤੁਸੀਂ ਅੱਜ ਸਾਡੇ ਕੋਲ ਆਏ ਹੋ, ਅਸੀਂ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਸਾਡੀ ਪੁਕਾਰ ਸੁਣੀ, ਇੱਥੇ ਤੱਕ ਪਹੁੰਚੇ, ਤੁਸੀਂ ਸਾਡੇ ਪਿੰਡ ਪਹੁੰਚੇ ਹੋ, ਅਤੇ ਬਸ ਇਹੀ ਸੋਸ਼ਲ ਮੀਡੀਆ ਦੇ ਜ਼ਰੀਏ ਕੋਈ ਇਹੀ ਸਰੋਤਿਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਚੰਗਾ ਸੁਣਿਆ ਕਰੋ, ਚੰਗਾ ਜਿਹੜੇ ਬੰਦੇ ਵੀ ਹੈ ਨੁਸਰਤ ਸਾਹਿਬ, ਉਹਨਾਂ ਨੂੰ, ਸਲੀਮ ਹੈਗੇ ਆ ਉਹਨਾਂ ਨੂੰ ਕਾਫ਼ੀ, ਸਰਦੂਲ ਸਿਕੰਦਰ ਸਾਹਿਬ ਹੈ ਉਹਨਾਂ ਨੂੰ ਕਾਫ਼ੀ ਚੰਗਾ ਗਾਉਣ ਦੀ ਕੋਸ਼ਿਸ਼ ਕਰਿਆ ਕਰੋ। ਪਰ ਹੁਣ ਦੇਖੋ ਜਿਹੜਾ ਸਮਾਂ ਚੱਲ ਰਿਹਾ ਉਹ ਸਮਾਂ ਸੋਫੀ ਗਾਇਕੀ ਵਾਲਾ ਨਹੀਂ ਹੈਗਾ, ਅਤੇ ਸਾਨੂੰ ਵੀ ਉੱਦਾਂ ਡਿਊਟ ਕਰਨਾ ਹੀ ਪੈਣਾ ਹੈ ਸਰ ਜੀ, ਜੇ ਅਸੀਂ ਨਹੀਂ ਕਰਦੇ ਤਾਂ ਉਹਦੇ ਪੱਖ ਅਸੀਂ ਇੱਥੇ ਹੀ ਰਹਿ ਜਾਣਾ, ਅਸੀਂ ਕੁਛ ਅੱਗੇ ਕਰ ਹੀ ਨਹੀਂ ਸਕਾਂਗੇ, ਅਤੇ ਇਸ ਗੱਲਾਂ ਕਰਕੇ ਸਰ ਜੀ ਅਸੀਂ ਅੱਜ ਬਹੁਤ ਪਿੱਛੇ ਹਾਂ ਜੀ। ਅਤੇ ਸਰ ਜੀ, ਗੱਲ ਕੀਤੀ ਜਾਵੇ ਪਰਿਵਾਰਿਕ ਹਾਲਾਤਾਂ ਦੇ, ਕਿਸ ਤਰ੍ਹਾਂ ਦੇ ਹਾਲਾਤ ਹੈ ਤੁਹਾਡੇ? ਮੰਮੀ ਪਾਪਾ ਸੀ ਜਿਹੜੇ ਉਹ ਨਹੀਂ ਸਪੋਰਟ ਕਰਦੇ ਸੀ ਮੈਨੂੰ, ਮੈਨੂੰ ਕਹਿੰਦੇ ਸੀ ਤੂੰ ਛੱਡ ਦੇ, ਅੱਗੇ ਅੱਗੇ ਪੈਸਾ ਲਾਇਆ, ਇੰਨਾ ਕੁਛ ਕਰਿਆ, ਤੂੰ ਕੁਛ ਨੂੰ ਪੱਲੇ ਪਿਆ, ਅਤੇ ਹੁਣ ਕੀ ਪੱਲੇ ਪਾ ਲੈਂਦਾ, ਤੂੰ ਕੀ ਕਰ ਲੈਂਦਾ। ਅਤੇ ਹੁਣ ਉਹਨਾਂ ਨੇ ਕਿਹਾ ਵੀ ਇੱਕ ਕਨਾਲ ਜਿਹੜੀ ਜ਼ਮੀਨ ਹੈਗੀ ਹੈ ਕੱਲ੍ਹ ਨੂੰ ਤਾਂ ਉਹ ਤੇਰੀ ਹੈ, ਜੇ ਤੂੰ ਉਹਨੂੰ ਵੇਚ ਕੇ ਅੱਜ ਹੀ ਜੋ ਕਰਨਾ ਕਰ ਲੈ। ਫਿਰ ਮੇਰੇ ਬਾਪੂ ਨੇ ਜਿਹੜੇ ਜ਼ਮੀਨ ਇੱਕ ਕਨਾਲ ਵੇਚ ਕੇ, ਅਤੇ ਉਹਨਾਂ ਨੇ ਮੇਰਾ ਹੁਣ ਜਿਹੜਾ ਗਾਣਾ ਉਹ ਅਸੀਂ ਕਰ ਰਹੇ ਹਾਂ। ਕੀ ਨਾਮ ਤੁਹਾਡੇ ਪਿਤਾ ਜੀ ਦਾ? ਉਹਨਾਂ ਦਾ ਨਾਮ ਹੈਗਾ ਜਰਨੈਲ ਸਿੰਘ। ਹੋਰ ਪਰਿਵਾਰ ਤੁਹਾਡੇ ਕੋਲ ਕੋਣ ਕੋਣ? ਪਰਿਵਾਰ 'ਚ ਇੱਕ ਸਿਸਟਰ ਸੀ ਜਿਨ੍ਹਾਂ ਦਾ ਵਿਆਹ ਕਰਤਾ, ਅਤੇ ਮਾਤਾ ਹੈਗੀ ਆ ਮੇਰੇ ਪਾਸ, ਹੋਰ ਕੋਈ ਨਹੀਂ ਹੈਗਾ, ਅਤੇ ਹੋਰ ਇੱਕ ਚਾਚਾ ਹੈਗਾ, ਇੱਕ ਸਾਡੇ ਮਾਸਟਰ ਜੀ ਉਹ ਸਾਡੇ ਕੋਲ ਹੀ ਨੇ, ਅਤੇ ਅਸੀਂ ਦੋਨੋਂ ਹੀ ਜਿਹੜਾ ਕਿ ਇੱਥੇ ਵੀ ਕੰਮ ਕਰਦੇ ਹਾਂ ਘਰ ਬਾਰ ਦਾ, ਅਤੇ ਉੱਥੇ ਵੀ ਜਾ ਕੇ ਸਾਰਾ ਜੋ ਵੀ ਕਰਨਾ ਹੁੰਦਾ ਜੀ ਉਹੀ ਸਾਰਾ ਕਰਦੇ ਹਾਂ ਜੀ। ਇਹ ਥੇ ਕਵੀ ਸਿੰਘ ਜੋ ਹਮੇਂ ਜਾਣਕਾਰੀ ਦੇ ਰਹੇ ਥੇ, ਆਰਥਿਕ ਰੂਪ ਸੇ ਪੂਰੀ ਤਰ੍ਹਾਂ ਸੇ ਕਮਜ਼ੋਰ ਕਵੀ ਸਿੰਘ ਅਬ ਇੱਕ ਨਯਾ ਗਾਣਾ ਨਿਕਾਲਨੇ ਜਾ ਰਹੇ ਹੈਂ, ਜੋ ਕਿ ਹੈ ਵਾਰਨਿੰਗ। ਇੱਕ ਤਰ੍ਹਾਂ ਸੇ ਇਨਕੇ ਦੁਆਰਾ ਵਾਰਨਿੰਗ ਦੀ ਜਾ ਰਹੀ ਹੈ ਕਿ ਪੰਜਾਬੀ ਇੰਡਸਟਰੀ ਮੇਂ ਕਿਸੀ ਕੇ ਸਾਥ ਧੋਖਾ ਨਾ ਕੀਆ ਜਾਏ, ਅਗਰ ਉਸੇ ਪ੍ਰਮੋਸ਼ਨ ਨਹੀਂ ਦੀ ਜਾ ਸਕਤੀ ਤੋ ਉਸਕੇ ਸਾਥ ਧੋਖਾ ਕਰਕੇ ਉਸਕੇ ਗਾੜੇ ਨਾ ਚੁਰਾਏ ਜਾਏ। ਅਬ ਮੈਂ ਉਨਕੇ ਮਿਲਵਾਣੇ ਜਾ ਰਹਾ ਹੂੰ, ਉਨਕੇ ਸਹਿਯੋਗੀ ਸੇ ਵੇ ਹਮੇਂ ਜਾਣਕਾਰੀ ਦੇਂਗੇ ਜੀ। ਮਾਸਟਰ ਸਰ ਜੀ, ਜੇ ਮਾਸਟਰ ਜੀ ਕਿਆ ਕਹਿਣਾ ਚਾਹੇਂਗੇ ਜੋ ਕਿਸ ਤਰ੍ਹਾਂ ਦਾ ਇਹ ਧੋਖਾ ਹੋਇਆ? ਸਰ ਜੀ, ਮੇਰੇ ਦੋਸਤ ਹੈ, ਹਮ ਕਾਫੀ ਦੇਰ ਤੋਂ ਇਕੱਠੇ ਰਹਿ ਰਹੇ ਜੀ, ਪਰ ਸਾਡੀ ਮਜਬੂਰੀਆਂ ਦੇਖ ਲਓ, ਅਸੀਂ ਦੋਨਾਂ ਨੇ ਗਾਣਾ ਕੀਤਾ ਸੀਗਾ ਲਹਿੰਗਾ,
ਪਰ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਉਹਨਾਂ ਕੰਪਨੀ ਵਾਲਿਆਂ ਨੇ ਅਤੇ ਹੋਰ ਉਹਨਾਂ ਦੇ ਜਿਹੜੇ ਖਾਸ ਮਿੱਤਰ ਸੱਜਣ ਸੀ ਜਿਹਨਾਂ ਸਾਡੇ ਗਾਣਿਆਂ ਦੇ ਲਾਇਰਿਕਸ ਚੋਰੀ ਕਰਕੇ ਅੱਗੇ ਉਹਨਾਂ ਨੂੰ ਐਕਸਪੋਰ ਕਰਤਾ ਜੀ ਅਤੇ ਉਹ ਗਾਣੇ 'ਤੇ ਉਹਨਾਂ ਪੈਸੇ ਵੀ ਲਾ ਤੇ ਅਤੇ ਸਾਡੇ ਗਾਣੇ ਨੂੰ ਉਹਨਾਂ ਪ੍ਰਮੋਟ ਵੀ ਨਹੀਂ ਕੀਤਾ ਗਾ ਜੀ ਅਤੇ ਹੁਣ ਕਿਸ ਕਿਸ ਤਰ੍ਹਾਂ ਦਾ ਤੁਸੀਂ ਗਾਣਾ ਕਰ ਰਹੇ ਹੋ ਕੀ ਤੁਹਾਨੂੰ ਲੱਗ ਰਿਹਾ ਕਿ ਤੁਹਾਨੂੰ ਅੱਗੇ ਜਾ ਕੇ ਸਫਲਤਾ ਮਿਲੇਗੀ ਕੀ ਹੋਏਗਾ ਸਰ ਦੇਖੋ ਜੋ ਕੁਛ ਵੀ ਹੈ ਉਹ ਤਾਂ ਉੱਪਰ ਵਾਲੇ ਦੇ ਸਿਰ 'ਤੇ ਹਾਂ ਪਰ ਮੇਰੇ ਵੀਰ ਨੇ ਬਹੁਤ ਵੀ ਮਿਹਨਤ ਕੀਤੀ ਆ ਦਿਨ ਰਾਤ ਇੱਕ ਕਰਕੇ ਗਾਇਆ ਤਿਆਰੀ ਕੀਤੀ ਆ ਅਤੇ ਬਹੁਤ ਵਧੀਆ ਗਾਣਾ ਆ ਰਿਹਾ ਹੈ ਵਾਰਨਿੰਗ ਗਾਣਾ ਮੈਂ ਸਭ ਦੋਸਤਾਂ ਨੂੰ ਸੱਜਣਾ ਮਿੱਤਰਾਂ ਨੂੰ ਅਪੀਲ ਕਰਾਂਗੇ ਵੀ ਸਾਡੀ ਸਪੋਰਟ ਕਰਨ ਵੱਧ ਵੱਧ ਅਤੇ ਜਿੱਦਾਂ ਵੀ ਸਾਡੀ ਆਰਫ ਕੀਤੀ ਆ ਜੀ ਮੇਰਾ ਨਾਮ ਸੱਤਿਆਦੇਵ ਹੈ ਜੀ ਚੌਧਰੀ ਸੱਤਿਆਦੇਵ ਅਤੇ ਇਹ ਕਵੀ ਸਿੰਘ ਮੇਰੇ ਕੋਲੋਂ ਕੋਈ 10-12 ਸਾਲ ਤੋਂ ਸਿੱਖ ਰਹੇ ਨੇ ਅਤੇ ਇਹਨਾਂ ਨਾਲ ਜਿਹੜੀ ਇਹ ਗੜਬੜੀ ਹੋਈ ਹੈ ਧੋਖਾ ਹੋਇਆ ਹੈ ये थे कवि सिंह जो हमें जानकारी दे रहे थे इनके गाने के शब्द चोरी कर लिए गए हैं इनका ये दावा है करना शेरी है जी कितों रहने वाले हो मैं जी इस पिंड च रहना जी कवि सिंह नु जानदे सर हाँ जी इन्हें बहुत चिर तो जानता ये बेचारा गायक है अगे भी इसने गीत लिखा सी मैनू लहंगा महंगा चक्की फिरदे हत्थां विच ਜਦੋਂ ਇਹਨੂੰ ਸੁਣਾਇਆ ਤਾਂ ਉਦੋਂ ਵੀ ਮੈਂ ਇਹਨੂੰ ਰਿਸਪੋਸ ਕੀਤਾ ਵੀ ਤੇਰਾ ਕਾਕਾ ਗੀਤ ਚੱਲੇਗਾ ਫਿਰ ਇਹਦੇ ਨਾਲ ਵਿਚਾਰ ਨਾਲ ਬਹੁਤ ਮਾੜੀ ਹੋਈ ਜੀ ਇਹਨਾਂ ਗੀਤ ਉਹ ਜਿਹੜੇ ਸੀ ਪਹਿਲਾਂ ਵਾਲੇ ਸ਼ਬਦ ਕੱਟ ਕੇ ਅੱਗੇ ਲਾ ਤੇ ਹੁਣ ਇਹਨੂੰ ਫਿਰ ਇਹਨੇ ਗੀਤ ਲਿਖਿਆ ਜੀ ਅਤੇ ਮੈਂ ਇਹਨੂੰ ਫਿਰ ਇਹਨੂੰ ਹੌਸਲਾ ਦਿੱਤਾ ਵੀ ਤੂੰ ਗਰੀਬ ਬੰਦਾ ਵੀ ਦਿਹਾੜੀ ਦੱਪਾ ਕਰਦਾ ਤੂੰ ਅੱਗੇ ਵੀ ਪੈਸੇ ਪੱਟ ਕੇ ਨਾਲ ਆਇਆ ਤੇਰਾ ਗੀਤ ਬਹੁਤ ਵਿਕਿਆ ਹੈ ਲਹਿੰਗਾ ਮੈਨੂੰ ਲੈ ਦੇ ਮਹਿੰਗਾ ਵੀ ਮਰ ਜਾਣਿਆ ਹੁਣ ਜਿਹੜਾ ਇਹਦਾ ਨਵਾਂ ਡੂਟ ਆ ਰਿਹਾ ਇਹਨੇ ਬਹੁਤ ਸੋਹਣਾ ਗੀਤ ਲਿਖਿਆ ਇਹਨੇ ਮੈਨੂੰ ਸੁਣਾਇਆ ਵੀ ਸਰ ਅਤੇ ਮੈਂ ਉਮੀਦ ਕਰਦਾ ਵੀ ਇਹਦਾ ਲਹਿੰਗਾ ਇਹ ਇੰਨਾ ਚੱਕੀ ਫਿਰਦੇ ਇੰਨਾ ਗੀਤ ਚੱਲਿਆ ਅਤੇ ਇਹ ਮੇਰੇ ਇਸ ਬੱਚੇ 'ਤੇ ਮੈਨੂੰ ਹੈਗੀ ਹੈ ਵੀ ਇਹ ਇਹਦਾ ਜਿਹੜਾ ਨਵਾਂ ਗੀਤ ਆਇਆ ਉਹ ਇਹ ਇਸੇ ਨਾਲ ਚੱਲੇਗਾ ਸਰ ਜੀ ਗਰੀਬ ਕਰਦਾ ਮੁੰਡਾ ਬਹੁਤ ਤੇ ਪਿਆੜੀ ਕਰ ਕੇ ਰੋਟੀ ਖਾਂਦੇ ਸੀ ਹਾਲੇ ਵੀ ਇਹਨਾਂ ਦਾ ਗੀਤ ਲਹਿੰਗਾ ਠੀਕ ਹੋ ਗਿਆ ਸੀ ਤੇ ਹੁਣ ਵਿਚਾਰਿਆਂ ਨਾਲ ਕੋਈ ਹੱਲ ਨਹੀਂ ਪੈਸਾ ਵੀ ਲਾਇਆ ਤੇ ਵੈਸੇ ਗਿਆ ਕਿਹੜੇ ਪਿੰਡ ਦੇ ਰਹਿਣ ਵਾਲੇ ਹੁੰਦੇ ਸੀ ਚੱਕ ਵਾਲੀ ਵਾਰ ਇਹਨੂੰ ਜਾਣਦੇ ਹੋ ਕਵੀ ਸਿੰਘ ਨੂੰ ਹਾਂ ਜਾਣਦੇ ਕੌਣ ਹੈ ਜੀ ਕਵੀ ਸਿੰਘ ਇਹ ਸਾਡਾ ਭਰਾ ਹੀ ਲੱਗਦਾ ਹਾਂਜੀ ਕੀ ਹੋਇਆ ਇਹਦੇ ਨਾਲ ਪਤਾ ਤੁਹਾਨੂੰ ਇਹ ਬਹੁਤ ਦਿਨ ਤੋਂ ਮਤਲਬ ਗਾਣਾ ਗਾ ਰਿਹਾ ਸੀ ਪਰ ਇਹਦਾ ਗਾਣਾ ਮਤਲਬ ਲੀਕ ਹੋ ਗਿਆ ਸੀ ਅੱਛਾ ਜੀ ਹੁਣ ਕੈਸ਼ ਵੀ ਕਰਦਾ ਹੈ ਅਤੇ ਮਿਹਨਤ ਵੀ ਕਰਦਾ ਮੇਰਾ ਨਾਮ ਸੰਦੀਪ ਸਿੰਘ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਜੀ ਜੀ ਪਿੰਡ ਟਾਲੀ ਵਾਲ ਕੇਵੀ ਸਿੰਘ ਨੂੰ ਜਾਣਦੇ ਹੋ ਹਾਂਜੀ ਬਹੁਤ ਚਿਰ ਜੋ ਜੀ ਕੀ ਕਰਦੇ ਨੇ ਉਹ ਹਾਂਜੀ ਉਹ ਗੀਤਕਾਰ ਜੀ ਬੈ ਜੀ ਹਾਂਜੀ ਗੀਤ ਲਾਉਂਦਾ ਜੀ ਜੀ ਮੈਨੂੰ ਉਹਨਾਂ ਦੀ ਬਾਤ ਬਹੁਤ ਸੁਰੀਲੀ ਅਤੇ ਪਿਆਰੀ ਲੱਗਦੀ ਹੈ ਮੈਨੂੰ ਉਮੀਦ ਹੈ ਕਿ ਉਹ ਜ਼ਰੂਰ ਇੱਕ ਦਿਨ ਸਫਲ ਹੋਗਾ ਤਰਵਿੰਦਰ ਸਿੰਘ ਕਿਹੜੇ ਪਿੰਡ ਦੇ ਰਹਿਣ ਵਾਲੇ ਸਰ ਮੈਂ ਚੱਕ ਟਾਲੀ ਵਾਲਾ ਕਵੀ ਸਿੰਘ ਨੂੰ ਜਾਣਦੇ ਸਰ ਹਾਂਜੀ ਹਾਂਜੀ ਜੀ ਇਹਨਾਂ ਬਾਰੇ ਦੱਸੋ ਸਰ ਬਹੁਤ ਵਧੀਆ ਬੰਦਾ ਹੈ ਇਹਨੇ ਪਹਿਲਾਂ ਵੀ ਗਾਣਾ ਗਾਇਆ ਸੀ ਇੱਕ ਲਹਿੰਗਾ ਤੂੰ ਕਹਿੰਦਾ ਲੀਕ ਹੋ ਗਿਆ ਗਾਣਾ ਕਹਿੰਦੇ ਅਤੇ ਹੁਣ ਫਿਰ ਗਾਣੇ ਦੀ ਸ਼ੂਟਿੰਗ ਕਰ ਰਿਹਾ ਸੀ ਅਤੇ ਬਹੁਤ ਵਧੀਆ ਗਾਣਾ ਬੰਦਾ ਬਹੁਤ ਵਧੀਆ ਬੰਦਾ ਨਾਈਸ ਹੈ ਬੰਦਾ ਤੁਹਾਨੂੰ ਇਹਨਾਂ ਦੀ ਆਵਾਜ਼ ਕਿਵੇਂ ਲੱਗੀ ਬਹੁਤ ਵਧੀਆ ਆਵਾਜ਼ ਹੈ ਆਪਕੋ ਲਾਈਵ ਦਿਖਾ ਰਹਾ ਹੂੰ ਬਨੇ ਰਹੇ ਮੇਰੇ ਸਾਥ ਦੇਖਤੇ ਰਹੇ ਮੇਰਾ ਚੈਨਲ ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰਨਾ ਨਾ ਭੁੱਲੇ